ਅੱਛਾ ਇਹ ਦੋ ਪਾਰਟਾਂ 'ਚ ਲੱਗ ਦੋ ਹਿੱਸੇ ਹੁੰਦੇ ਨੇ ਠੀਕ। 6 ਮਹੀਨੇ ਪਹਿਲਾਂ ਕੱਢ ਜਾਂਦੇ ਨੇ ਬੇਚੂ ਇਹ ਭਾਵੇਂ ਡਰਾਈਵਰ ਤੇ ਸਾਰਾ ਡਿਪੈਂਡ ਠੀਕ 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 ਜਿਹੜੀ ਬ੍ਰੇਕ ਜ਼ਿਆਦਾ ਮਾਰੇ ਉਹਨੀ ਜ਼ਿਆਦਾ ਸਹੀ ਬਿਲਕੁਲ ਸਪੀਡਾਂ ਮਾਰੀਆਂ ਬਿਲਕੁਲ ਸਹੀ ਹੈ ਜਿਵੇਂ ਉਹ ਸਪੀਡਾਂ ਚਲਾਏਗਾ ਸਾਲ ਸਾਲ ਵੀ ਬਿਲਕੁਲ ਸਹੀ ਤੇ ਬੜੇ ਕੱਟਦਾ ਮੈਂ ਨਾ ਹਾਂਜੀ बता दो क्या चलो ये बड़ी भाई निकल गया ਇਹ ਲੈਦਰ ਪੈਨ ਬਣ ਕੇ ਆਉਂਦੇ ਹੋਣੇ हाँ जी लो ओके सर क्या क्लियर हो गई है तो मैं आ गया जी सर और ये नंबर भेजना है कल से ਇਹਨੂੰ ਨਾ ਹੱਥ ਨਾਲ ਥੋੜਾ ਹੱਥ ਲਾ ਕੇ ਐਡਜਸਟ ਕਰੋ ਥੋੜਾ ਜਿਹਾ ਤਰੀਕੇ ਨਾਲ ਇੰਜ ਇੰਜ ਕਿਉਂਕਿ ਥੋੜੀ ਕਲੀਅਰ ਹੋਣੀ ਹੁੰਦੀ ਹੈ ਇਸ ਵਾਰ ਕੈਪਚਰ ਕਰਨਾ ਇਹਨੂੰ